ਲੱਗ ਪਈ। ਪਤਾ ਨਹੀਂ ਕਿਉਂ ਇਹ ਤਾਂ ਉਹਨੂੰ ਖਾਣ ਨੂੰ ਜਾਣਾ ਕੋਈ ਬਲਾਸਟ ਹੀ ਨਾ ਹੋਵੇ। ਇਹਦੇ ਤੋਂ ਬਚ ਕੇ ਰਹੋ ਭਾਵੇਂ ਉਹੀ ਬਲਾਸਟ ਹੋਵੇ। ਗੱਡੀ ਘੜੀ ਬਾਈ ਇੱਕੋ ਵਾਰੀ ਭੈਣ ਜੋ ਤੇਲ ਹੈ ਗੱਡੀ ਬਾਈ ਵੀਲਰ ਆ ਕਿ ਪਤਾ ਨਹੀਂ ਕਿਵੇਂ ਲੱਗ ਗਈ। ਇਹਦੇ ਵਿੱਚ ਹੈ ਕੀ ਚੀਜ਼? ਪਤਾ ਨਹੀਂ ਆ ਉੱਤੇ ਲੱਕੜਾਂ ਨੇ ਪਤਾ ਨਹੀਂ ਕੀ ਚੀਜ਼ ਹੈ। ਅੱਛਾ ਉਹਨੇ ਚਾਹਣ ਨਾ ਦਿਆ ਗੱਡੀ ਇੱਕੋ ਕੱਢ ਕੇ ਟਰਾਲਾ ਛੱਡ ਦੇ ਗੱਡੀ ਬਚ ਸਕਦੀ। ਤੂੰ ਮੇਰੇ ਖਿਆਲ ਨਾਲ ਕਰਦਾ ਕੋਈ ਇੰਜ ਦੀ ਪਿਆ ਹੋਵੇ ਨਾ ਅੱਗ। ਟਾਇਰਾਂ ਨੂੰ ਅੱਗ ਲੱਗ ਗਈ। ਟਾਇਰਾਂ ਨੂੰ ਅੱਗ ਪੈ ਗਈ। ਪਤਾ ਨਹੀਂ ਪਈ ਕਿਵੇਂ। ਬਚ ਗਈ ਆ ਬਚਾ ਗਈ ਗੱਡੀ ਬਚਾ ਗੱਡੀ ਕੱਢ ਲਈ ਸਨ। ਕੈਬਲ ਬਚ ਗਈ ਜਲਦੀ ਟਰਾਲਾ ਹਿੰਮਤ ਡਰਾਈਵਰ ਦੀ ਉਹਨੇ ਅਕਲਮੰਦੀ ਤੋਂ ਕੰਮ ਲਿਆ ਹੈ। ਬਾਕੀ ਟਰਾਲਾ ਫੁੱਲ ਛੱਡ ਗਿਆ। ਬੰਬੇ ਵਾਲੇ ਵੀ ਨਹੀਂ ਆਉਂਦੇ ਪਏ ਪਤਾ ਨਹੀਂ ਉਹਨਾਂ ਕੀ ਸਮਾਨ ਹੈ। ਆ ਤੇ ਗਏ ਨਹੀਂ। ਨਹੀਂ ਇਹ ਪੁਲਿਸ ਆ ਬੰਬੇ ਵਾਲੇ ਹੀ। लेकिन आगे टायरा ना चंबड़ गई है। पैर फुल सड़ चुके। पता नहीं की चीज है। चली टायरा की आवाज आती है। गैस जी है भैन जी अभी बड़ी आवाज आती ये ना होएगी। आज चली गई नहीं टायरा की आवाज़ आती है ना तो आवाज़ इस तरह की। हूँ बुझाण लग पे लेकिन वो बुझा हूँ वड्डी गड्डी आई है। परली साइड से ना लगी हैं पर ना जाए नहीं रहा नहीं तो उसने बंदी दे तो माकी बा लेकिन आगे ज़्यादा ही हो जाते ना वो भी स्टार्ट हो गए। नारा लगा लो
गरम चीज़ नहीं है, प्रॉपर इस तरह